ਮੈਂ ਚਾਹੁੰਦਾ ਸੀ ਨਾਲ ਪਲੇ لو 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 بادي جي بلے بلے Happy Holi, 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 Happy رنگ لال بنے دیے مائے نی پوڑا ساڈا ایتھے کھڑا میں ہماری محفل میں لوگ بھی بلائے آتے ہیں स्वागत फूलों से नहीं बाहों से किए जाते हां जी अगला शेर हाथी के कर दे चढ़या खड़ावा पा के उतो कीड़ी ने छड्या टंग की टंगा डा के ओ बचान वाला भी ओ
ਇਦੋਂ ਖੂਬਸੂਰਤ ਤਿਉਹਾਰ ਕੋਈ ਨਹੀਂ ਹੈ ਕਿਉਂਕਿ ਜ਼ਿੰਦਗੀ ਦੇ ਵਿੱਚ ਜਿੰਨਾ ਬੰਦਾ ਜੀਵਨ ਜਿਉਂਦਾ ਹੈ ਉਹਦਾ ਰੋਜ਼ ਨਵਾਂ ਰੰਗ ਹੁੰਦਾ ਹੈ ਤਾਂ ਹੋਲੀ ਸਾਲ 'ਚ ਕਿਹੋ ਦਿਨ ਆਉਂਦਾ ਹੈ ਕਿ ਸਾਰੇ ਰੰਗ ਇੱਕੋ ਦਿਨ ਹੀ ਅਸੀਂ ਇਕੱਠੇ ਕਰ ਲੈਂਦੇ ਹਾਂ ਸੋ ਮੈਨੂੰ ਇਹ ਲੱਗਦਾ ਹੁੰਦਾ ਕਿ ਜ਼ਿੰਦਗੀ ਵੱਖ ਵੱਖ ਰੰਗਾਂ ਦਾ ਸੁਮੇਲ ਹੈ ਤਾਂ ਜਦੋਂ ਵੀ ਅਸੀਂ ਰੰਗੋਲੀ ਬਣਾਉਣੀ ਹੈ ਤਾਂ ਸਾਨੂੰ ਰੰਗੋਲੀ ਸੋਹਣੀ ਲੱਗਦੀ ਹੈ ਅਤੇ ਰੰਗੋਲੀ ਲਈ ਰੰਗਾਂ ਨੂੰ ਮਿਲਣਾ ਪੈਂਦਾ ਅਤੇ ਮੈਨੂੰ ਲੱਗਦਾ ਜ਼ਿੰਦਗੀ ਜਿਉਣ ਲਈ ਸਾਨੂੰ ਆਪਸ 'ਚ ਮਿਲਣਾ ਪੈਂਦਾ ਅਤੇ ਹੋਲੀ ਦਾ ਇੱਕ ਤਿਉਹਾਰ ਐਸਾ ਹੈ ਜਿਹੜਾ ਰੰਗਾਂ ਦੇ ਨਾਲ ਨਾਲ ਸਾਡੇ ਜ਼ਿੰਦਗੀ ਦੇ ਰੰਗਾਂ ਨੂੰ ਵੀ ਮਿਲਾਉਂਦਾ ਹੈ ਤਾਂ ਗੁਰੂ ਸਾਹਿਬਾਨ ਨੇ ਕਿਹਾ ਕਿ ਲੋਕਾਂ ਖੇਡਣਾ ਹੋਲੀ ਅਤੇ ਅਸੀਂ ਖੇਡਣਾ ਹੋਲਾ ਤਾਂ ਹੋਲਾ ਮਹੱਲਾ ਇੱਕ ਆਨੰਦ ਦਾ ਉਤਸਵ ਹੈ ਸੋ ਜਦੋਂ ਵੀ ਅਸੀਂ ਜ਼ਿੰਦਗੀ ਦੇ ਆਨੰਦ ਦੇ ਨੇੜੇ ਜਾਣਾ ਤਾਂ ਸਾਨੂੰ ਹਮੇਸ਼ਾ ਹੀ ਲਾਲ ਗੁਲਾਲ ਦੀ ਗੱਲ ਕਰਨੀ ਚਾਹੀਦੀ ਹੈ ਸੋ ਮੈਨੂੰ ਲੱਗਦਾ ਹੁੰਦਾ ਕਿ ਇਹ ਬੜਾ ਇੱਕ ਭਾਈਚਾਰਕ ਸਾਂਝ ਦਾ ਔਰ ਜ਼ਿੰਦਗੀ ਨੂੰ ਜਿਉਣ ਦਾ ਇੱਕ ਉਤਸਾਹ ਵਾਲਾ ਤਿਉਹਾਰ ਹੈ ਤਾਂ ਇਸ ਦਿਨ ਦੇ ਉੱਤੇ ਸਾਨੂੰ ਇਹੀ ਸੰਦੇਸ਼ ਮਿਲਦਾ ਹੈ ਕਿ ਜਿਸ ਤਰ੍ਹਾਂ ਰੰਗ ਮਿਲ ਕੇ ਖੂਬਸੂਰਤ ਬਣ ਜਾਂਦੇ ਹੈ ਤਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਹੀ ਮਨੁੱਖ ਕੁਦਰਤ ਸਾਰੇ ਜੀਵ ਮਿਲ ਕੇ ਇੱਕ ਖੂਬਸੂਰਤ ਜਿਹੜੀ ਹੈ ਧਰਤੀ ਦੀ ਸਿਰਜਣਾ ਕੁਦਰਤ ਨੇ ਕੀਤੀ ਹੈ ਅਤੇ ਸਾਨੂੰ ਉਹ ਸਾਰੇ ਰੰਗਾਂ ਨੂੰ ਮੰਨਣਾ ਚਾਹੀਦਾ ਅਤੇ ਉਹ ਮੰਨਣ ਲਈ ਸਾਨੂੰ ਜਿਹੜਾ ਹੈਗਾ ਆਪਣੇ ਆਪ ਨੂੰ ਜਿਹੜਾ ਹੈ ਪਿਆਰ ਆਨੰਦ ਉਤਸ਼ਾਹ ਦੇ ਨਾਲ ਜੀਵਨ ਜਿਉਣਾ ਚਾਹੀਦਾ ਜਿਹੜਾ ਅੱਜ ਦਾ ਤਿਉਹਾਰ ਜਿਹਨੂੰ ਹੋਲੀ ਆਖਦੇ ਨੇ ਅਤੇ ਪੰਜਾਬ ਦੇ ਵਿੱਚ ਹੋਲਾ ਵੀ ਮਨਾਇਆ ਜਾਂਦਾ ਬੜਾ ਵੱਖਰਵਾਂ ਕਿਸਮ ਦਾ ਤਿਉਹਾਰ ਹੈ ਜਿਹੜਾ ਇਕੱਲੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਲੋਕ ਰੰਗਾਂ ਨੂੰ ਪਸੰਦ ਕਰਦੇ ਨੇ ਅਤੇ ਅੱਜ ਇੱਥੇ ਰੋਜ਼ ਗਾਰਡਨ ਦੇ ਵਿੱਚ ਹਰ ਇੱਕ ਦੇ ਤਰ੍ਹਾਂ ਤਰ੍ਹਾਂ ਦੇ ਰੰਗ ਲੱਗੇ ਨੇ ਬੜਾ ਵਧੀਆ ਨਜ਼ਾਰਾ ਦੇਖਣ ਨੂੰ ਲੱਗ ਰਿਹਾ ਬੜੇ ਲੋਕ ਖੁਸ਼ ਨੇ ਮੈਨੂੰ ਲੱਗਦਾ ਕਿਸੇ ਦੇ ਚਿਹਰੇ 'ਤੇ ਹਰੇਕ ਦੇ ਮੁਸਕਰਾਹਟ ਹੀ ਹੈ ਕੋਈ ਸਭ ਆਪਣੇ ਇਹਨਾਂ ਰੰਗਾਂ ਦੇ ਵਿੱਚ ਆਪਣਾ ਸਭ ਕੁਝ ਭੁੱਲ ਚੁੱਕਿਆ ਬੜਾ ਦੇਖਣ ਦਾ ਜੋ ਨਜ਼ਾਰਾ ਆ ਰਿਹਾ ਇੱਥੇ ਸਾਡਾ ਟੋਲੀਆਂ ਬੈਠੀਆਂ ਦੇਖ ਰਹੇ ਨੇ ਹੱਸ ਰਹੇ ਨੇ ਚਾਹ ਪੀ ਰਹੇ ਨੇ ਅਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਤਿਉਹਾਰ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਮਿਲ ਸਕਦਾ ਪਰ ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਾਕੀ ਬਾਹਰਲੇ ਸਾਡੇ ਲੋਕਾਂ ਨੂੰ ਬਹੁਤ ਬਹੁਤ ਹੋਲੀ ਦੀਆਂ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਇਸ ਤਿਉਹਾਰ ਦੇ ਵਿੱਚ ਰੱਜ ਕੇ ਇੱਕ ਦੂਜੇ 'ਤੇ ਰੰਗ ਪਾਏ ਆ ਅਤੇ ਆਪਣੇ ਆਪਣੇ ਜੀਵਨ ਨੂੰ ਬੜਾ ਆਨੰਦਮਈ ਮਹੱਤਤਾ ਬਾਰੇ ਗੁਰੂ ਸਾਹਿਬਾਨ ਨੇ ਬੜੇ ਅੱਛੇ ਸਲੋਕ ਗੁਰਬਾਣੀ ਦੇ ਵਿੱਚ ਦਰਜ ਨੇ ਅਤੇ ਅੱਜ ਦੇ ਦਿਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੋਂ ਸਲੋਕ ਦਾ ਗਾਇਨ ਅਕਸਰ ਕੀਤਾ ਜਾਂਦਾ ਹੈ ਇਹ ਬਸੰਤ ਰਾਗ ਦੇ ਵਿੱਚ ਦਰਜ ਹੈ ਗੁਰੂ ਅਰਜਨ ਦੇਵ ਸਾਹਿਬ ਦਾ ਸਲੋਕ ਹੈ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ ਏਕਮਕਾਰ ਸਤਿਗੁਰ ਪ੍ਰਸ਼ਾਦ ਗੁਰ ਸੇਵਿਓ ਕਰ ਨਮਸਕਾਰ ਆਜ ਹਮਾਰੇ ਮੰਗਲ ਚਾਰ ਆਜ ਹਮਾਰੇ ਮਹਾ ਆਨੰਦ ਚਿੰਤ ਲੱਥੀ ਭੇਟੇ ਗੋਬਿੰਦ
आज हमारे ग्रह बसंत गुण गाए प्रभु तुम बेअंत रहाओ आज हमारे बने पाग प्रभु संगी मिल खेलन लाग होली कीनी संत सेव रंग लाला रंग लागा अत लाल देव मन तन मौल्यो अत अनूप सूके नाही शाब धूप सगली रुत्ती हरिया होए सद बसंत गुर मिल देव बिरख जम्यो